हाय रब्बा, क्या करा मैं, सारा दिन काम काज थक जाती है। मन तो चक्कर ला जाते हैं, शाम टाइम सवेरे कपड़े धोते पे है वह भी तार के लियाने, एक आहा मैं सारे दिन आह पल्ले पा के चल जाने। ले बेबे आ फोन सांभ ली, भी मैनू तो अपना बहुत चलाना आता है, मैं क्या करा। पहला ऐ कर दी है, पहला कपड़े चक दी जेरे सुक गए होने दाद ने, हाए ये किसी ने चकने हैं, सुक तो सारे गए, सुले भी देखने ते दाद ने, हाए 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 रब्बा हाए रब्बा हाए, सह बहुत चढ़ता जा रहा है। हूँ मैं क्या करा, कि सहारा देखा, कोई काम नहीं करा के राजी मेरे ना आके। एक जी करता मैं चूल्हा भी देख लव, सुक गया कि नहीं सुक गया, हो तो गया, लग तो गई धुप्पा, ये गुआढ़ा ने भी सिर खाद्या पे कहीं सन चूल्हा बना के दे। क्या करा मैं, जानी है उधर हूँ बहू ने ऑर्डर ला जाना मारन, कहनी मम्मी कपड़े सारे धो दी, मैं क्या करा। देखती हैं हाले दाल सब्जी बनानी है, कोई केड़ा केड़ा काम करा मैं भी तो सारा दिन थक जानी है, किसी का सहारा कोई नहीं है, सारा दिन काम कराई जाने मेरे निकला, मैं करानी हूँ लगी भी ना दी। हाय रब्बा हाय रब्बा, मैं तो थकी पई है, मैं तो थोड़े थोड़े कपड़े तारे है, ना तो मेरे पौड़ियाँ चढ़ हों, ना मेरे कोई काम हों, उधर भाकड़ा भी आने वाली है। हाय मैं क्या करा, मैं केड़ा काम करा केड़ा ना करा, मैं तो इन्ना थक जानी है, हूँ मेरा शरीर साथ नहीं दिता है भी तू काम कर। पर न्याणे कहते ना जिन्ना काम ले लिए बुढ़ी तो उन्ना चंगा है, हूँ जे रही ना जाना आ मैं चू नहीं कर दी हैगी, आँदी पानी में ऑर्डर मारूंगी, आँदी ला जाती मोबाइल देख, मैं क्या कह इन क्या ना कह, जे मैं कहूँगी फिर रौला पाऊंगी, बुढ़ी मैं टीका नहीं दी, बुढ़ी मैं सारिया गलों से डरती रहनी है भी कोई आए ना कहे भी बुढ़ी नौ दे अत्याचार करती है, मैं तो चुप करके काम करी जानी है। पर हूँ मैं करा भी क्या, जब हूँ शरीर तो हों ही नहीं, ये मैं कितने नू चल जावा। हाय रब्बा, हूँ तो जरे गोडे भी जवाब देंदे है, लत्तां भी जवाब देनी है, आ जरा शरीर पर सारे परसोजा आने लग गया, क्या करा मैं कितने नू जावा। जे इन्हां नू तरस आवे ना फिर कहे भी मम्मी तू बैठ जा मंजे पर, मैं काम करती हूँ, मुंडा भी तो यह जहा ही है, मुंडा नहीं कहता है आपदी वह भी चले कह दिता है, लै मम्मी ये तो थक के आई है, इनू ना तू काम कहे कर, सारे दिन उत्ते कॉलिंग पर बैठती है भी, कॉलिंग पर तुम तो बैठते हैं, मैनू भी देख लो जी मैं घर बैठ कर सारा दिन काम करती हूँ, जो मेरा भी हाल पूछ ले करो, जो एक रुपये की जो गोली भी मंगती ना, लै डाक्टर कहे दूर है, डाक्टर को जाके आप ले आए कर, आए बोलते हैं, दस मैं क्या करा, दस कुछ नहीं मैंने तो फर्क पे आएगा, ब्याह जिहा जिहा करे जिहा जिहा ना करे बस कोई सुख नहीं है, कहते नहीं होंगे कर्म वाले सुख मिलता है, पता नहीं अपनी मर जाना मेरे वर्गी ने काम धंधे करती नहीं, पता नहीं कद प्राण जे निकल जाने हैं, फिर इन्हों हो जाने खुला नाले करूँगे काम नाले, फिर नानी याद आऊँगी जेरिया नू। तो कोई राम भी कदे कर दी है, सारे काम करिए तू, ओ क्या करा मैं राम, ओ कीदे सिर पर राम करा, आ एक ब्याह करया तो मुंडे दा, हुण मैनू जे राम करवावे ता मैं राम करा, सारा काम मेरे सिर पर छड के चल जांदी है, ओ सवेरे निकल जांदी है पूजा राणी शाम नू आउंदी है, दस मैं हुण क्या करा, जे मैं नहीं काम करूंगी होर कौन करूंगी काम, तू मैनू दस फिर। नहीं रात नू फिर सौंदी भी हैगी, रात नू फिर सौवां किकणा, रात नू मेरे दर्द होई जांदा है, सा नहीं मैनू नींद आउंदी दादे मंगाउणी, चूल्हे बना के दई सानू, हूं मैं चूल्हे बनाए दो भी हले अद विचाली पे है, मैं करा तो क्या करा, किथे नू जावां मैं, रोजी नू कह भी हां तू समझाया कर बहू नू, तुम करेगा मतलब रोजी भी तेरा नाल दा ही है उहदे,
ਰੋਜੀ ਕੜੇ ਘੱਟ ਹੈ ਉਹ ਵੀ ਪੁੰਨਣ ਜਗਾ ਹੁਣ ਮਾਂ ਨੂੰ ਮਾਂ ਨਹੀਂ ਸਮਝਦਾ ਬੁੜੀਓ ਕਹਿੰਦਾ ਸਿੱਧਾ ਬੁੜੀਏ ਕੰਮ ਕਰ ਲੈ ਆਏ ਬੋਲਦਾ ਮੈਨੂੰ ਨਹੀਂ ਉਹਨੂੰ ਕਹੇ ਕਾ ਤੂੰ ਛੋਟਾ ਤਾਂ ਪਹਿਲਾਂ ਪਾਲਿਆ ਕਹਿੰਦੇ ਮੈਂ ਤੈਨੂੰ ਛੋਟੇ ਨੂੰ ਪਾਲਿਆ ਤਾਂ ਹੈਗਾ ਹੁਣ ਜੇ ਮੈਂ ਬਾਹਰ ਲੋਕਾਂ ਨੂੰ ਸੁਣਾਉਂਗੀ ਗੱਲਾਂ ਫਿਰ ਲੋਕਾਂ ਨੇ ਕਹਿਣਾ ਲੈ ਹੁਣ ਨਵੀਂ ਨਵੀਂ ਬਹੂ ਆਈ ਹੈ ਲੈ ਬੁੜੀ ਨੂੰ ਰੱਖਣੀ ਨਹੀਂ ਆਈ ਹੈਗੀ ਮੈਂ ਤਾਂ ਕਰਕੇ ਚੁੱਪ ਕਰਕੇ ਕੰਮ ਕਰੀ ਜਾਂਦੀ ਹਾਂ ਹੁਣ ਜਦ ਸਿਰ ਪਰ ਤੇ ਨਾ ਕਹਿੰਦੇ ਪਾਣੀ ਨਿਕਲ ਗਿਆ ਹੁਣ ਮੈਂ ਤਾਂ ਲੱਗੀ ਬੋਲਣ ਮੇਰੇ ਤਕਲੀਫ ਬਹੁਤ ਰਹਿੰਦੀ ਹੈ ਚੱਲ ਮੈਂ ਕਹੂੰਗਾ ਨਾ ਫਿਰ ਤੂੰ ਕਹਿ ਦੇ ਮੈਂ ਕਹਿਣਾ ਹੈ ਆਪਣੇ ਮਾਣੇ ਮੋਟੇ ਕਹਦੇ ਵੀ ਆਪਣੀ ਮਾਂ ਨਾਲ ਮਾਣਾ ਮੋਟਾ ਕੰਮ ਕਰਾ ਦੇਗਾ ਜੇ ਬਹੁਤਾ ਨਹੀਂ ਤਾਂ ਥੋੜਾ ਕਰਵਾ ਦੇਗਾ ਜੇ ਤੇਰੀ ਮਾਂ ਨੇ ਨਾ ਰੋਟੀ ਪਕਾਉਣੀ ਹੈ ਤੂੰ ਆਟਾ ਹੀ ਗੁੰਨ ਦੇ ਕਰ ਨਹੀਂ ਮੇਰੇ ਵਰਗੀ ਆਟਾ ਗੁੰਨ ਦਿੰਦੀ ਹੈ ਤੂੰ ਰੋਟੀ ਪਕਾ ਲੈ ਮੈਨੂੰ ਵੀ ਮਾੜਾ ਮੋਟਾ ਜੀ ਕਰਦਾ ਵੀ ਮੈਂ ਵੀ ਕਿਸੇ ਦੀ ਪੱਕੀ ਕੋਈ ਰੋਟੀ ਖਾਵਾਂ ਹੈ ਜਿੰਨੇ ਨੂੰ ਮੇਰੇ ਵਰਗੀ ਰੋਟੀਆਂ ਪਕਾ ਕੇ ਹਟਦੀ ਹੈ ਉਨੇ ਨੂੰ ਮੇਰੀ ਭੁੱਖ ਮਰ ਜਾਂਦੀ ਹੈ ਆ ਜ਼ਹਿਰਾ ਗੋਲਾ ਬਣਿਆ ਪਿਆ ਘੇਸੂ ਲੱਗਣਾ ਧਨ ਹੋ ਗਈ ਦਾਦੇ ਮੰਗਾਉਣੀ ਕਦੇ ਕੋਠੇ ਪਰ ਚੜ੍ਹਦੀ ਹੈ ਕਦੇ ਉਤਰਦੀ ਹੈ ਆ ਪੌੜੀਆਂ ਪਰ ਨਹੀਂ ਚੜ੍ਹ ਹੁੰਦਾ ਜਾ ਰਿਹਾ ਮੇਰੇ ਤੇ ਸਾਰਾ ਦਿਨ ਦੁਖੀ ਹੋਈ ਪਈ ਮੈਂ ਤਾਂ ਨਾ ਮੈਂ ਕਹੂੰਗਾ ਉਹਨੂੰ ਸੰਕਰੋ ਜੀ ਨੂੰ ਆ ਹੁਣ ਆਉਣੇ ਵਾਲੀ ਹੈ ਆ ਹੁਣ ਹੀ ਦੇਖ ਲਈ ਤਮਾਸੇ ਉਹਦੇ ਬਸ ਆਊਂਗੀ ਲਾ ਕੇ ਐਨਕਾਂ ਅੰਦਰ ਵੜ ਜਾਂਦੀ ਹੈ ਕਮਰੇ ਵਿੱਚ ਬਸ ਫੋਨ ਦੇਖਣ ਲੱਗ ਜਾਂਦੀ ਆਉਂਦੀ ਉਹ ਜੇ ਮੈਂ ਕਹੂੰਗੀ ਪੁੱਤ ਰੋਟੀ ਪਕਾਉਂਗੀ ਨਾ ਮੰਮੀ ਅੱਜ ਨਹੀਂ ਪਕਾਉਂਦੀ ਕੱਲ੍ਹ ਨੂੰ ਪਕਾਉਂਗੀ ਦੂਏ ਦਿਨ ਫਿਰ ਉਹੀ ਹਾਲ ਹੁਣ ਮੈਂ ਦੱਸ ਹੁਣ ਕਿਆ ਕਰਾਂ ਫਿਰ ਕੋਈ ਪਕਾਉਂ ਕੌਣ ਕਹਿੰਦੇ ਫਿਰ ਹੈਗੀ ਨਹੀਂ ਰੱਖੀ ਵੀ ਨਕਰਾਣੀ ਆ ਨਕਰਾਣੀ ਰੱਖੀ ਵੀ ਤਾਂ ਹੈਗੀ ਨਾ ਉਹਨੇ ਚਲ ਕੋਈ ਮੈਂ ਸਮਝਾਉਂਗਾ ਫਿਰ ਜੇ ਦੇਖ ਲੈ ਜੇ ਤੇਤੇ ਸਮਝੀ ਤਾਂ ਦੇਖ ਲੈ ਨਹੀਂ ਭਾਈ ਮੇਰਾ ਹੀਲਾ ਕਰੋ ਮੈਂ ਤਾਂ ਕਿਧਰੇ ਹਾਂ ਮੈਂ ਤਾਂ ਹਰ ਗੰਗਾ ਕਰਦੀ ਨਾ ਇਧਰੇ ਨੂੰ ਲੰਘ ਜਾਣਾ ਨਹੀਂ ਤੂੰ ਕੰਮ ਘੱਟ ਕਰੇ ਕਰ ਸੱਚਾ ਠੀਕ ਹੈ ਹਾਂ ਗਰਮੀ ਗਰਮੀ ਹੋਈ ਰਹਿਣੀ ਹੈ ਗਰਮ ਸਰਦ ਹੋ ਜਾਂਦੀ ਹੈ ਗਰਮੀ ਲੱਗਦੀ ਫਿਰ ਨਾ ਹੋ ਜਾਂਦਾ ਹੈ ਫਿਰ ਸਰੀਰ ਫਿਰ ਤਾਂ ਹੀ ਦਰਦ ਲਾ ਜਾਂਦਾ ਹੁਣ ਹੋਰ ਚਲ ਕੋਈ ਨਹੀਂ ਮੈਂ ਸਮਝਾਉਂਗਾ ਠੀਕ ਹੈ ਹਾਂ ਸਮਝਾਈ ਤੂੰ ਬਹੁਤਾ ਕੰਮ ਲੱਗ ਰਿਹਾ ਤੁਹਾਨੂੰ ਹਾਂ ਫੇ ਕਹੂੰਗੀ ਬਿਮਾਰ ਹੋ ਗਈ ਮੈਂ ਹੋ ਗਈ ਰੱਬਾ ਹਾਂ ਕੀ ਕਰਾਂ ਭਾਈ ਮੈਂ ਦੁਖੀ ਹੋਈ ਪਈ ਨਾ ਤੇ ਹਾਏ ਹੁਣ ਮੈਂ ਕੰਮ ਕਰ ਲਵਾਂ ਹੋਰ ਆਉਣੇ ਵਾਲੀ ਹੈ ਹੁਣ ਮੇਰੀ ਜਾਨ ਕਰਦਾ ਨਹੀਂ ਆ ਕਰ ਲੈ ਆ ਕਰ ਲੈ ਤਾਂ ਤੂੰ ਕੰਮ ਨਾ ਕਰ ਰਹਿਣ ਤੂੰ ਆਵੇ ਕਰੂੰਗੀ ਉਹ ਹਾਏ ਹੋਰ ਹਾਏ ਰੱਬਾ ਗਰਮੀ ਨੇ ਮੱਤ ਮਾਰੀ ਪਈ ਇੱਕ ਤਾਂ ਥੱਕੀ ਪਈ ਹੈ ਕਿਆ ਕਰਾਂ ਮੈਂ ਹਾਏ ਰੱਬ ਹਾਏ ਹਾਏ ਪਤਾ ਨਹੀਂ ਕੌਣ ਆਇਆ ਹੁਣ ਹਾਏ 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 ਇਹ ਕੌਣ ਹੈ ਭੈਣੇ ਮੈਂ ਆ ਬੇਬੀ ਅੱਛਾ ਚੁੱਲਾ ਤਾਂ ਮਿੱਟੀ ਮੁੱਟੀ ਦਾ ਮੈਂ ਮੰਗਾ ਲਈ ਤੀ ਫਿਰ ਮੈਂ ਪਹਿਲਾਂ ਤਾਂ ਮੀਂਹ ਦੇਖੀ ਗਈ ਬੱਦਲ ਜੇ ਹੋਏ ਤੇ ਹੁਣ ਚੱਲ ਸੋਹਣੀ ਤੂੰ ਪਾਏ ਮੈਂ ਚੁੱਲਾ ਚੱਕਣ ਆਈ ਤੇਰੇ ਕੋਲ ਨਹੀਂ ਚੁੱਲਾ ਤੈਨੂੰ ਕੱਲ ਨੂੰ ਜਾਂ ਨਰਾਤਿਆਂ ਦੇ ਵਿੱਚ ਤਿਆਰ ਮਿਲੂੰਗਾ ਦੇ ਦੀ ਮੈਨੂੰ ਛੇਤੀ ਦੇ ਚੁੱਲ੍ਹਾ ਦੇ ਬਣਾ ਕੇ ਸਵੇਰੇ ਸਾਗ ਵਾਲੇ ਦੇ ਨਿਆਣੇ ਰੋਜ਼ ਸਾਗ ਨੂੰ ਚਿੰਬੜਦੇ ਆ ਅੱਛਾ ਹੁਣ ਚੁੱਲ੍ਹਾ ਹੋਊਗਾ ਤਾਂ ਮੈਂ ਸਾਗ ਧਰੂੰਗੀ ਆਹ ਜਿਹੜੇ ਪੁਰਾਣੇ ਚੁੱਲ੍ਹੇ ਖਰਾਬ ਹੋ ਗਏ ਮੀਂਹ ਦੇ ਨਾਲ ਖਰਾਬ ਹੋ ਗਏ ਬਰਸਾਤ ਵਿੱਚ ਹਾਂ ਚੱਲ ਮੈਂ ਬਣਾ ਕੇ ਦਊਂਗੀ ਹੁਣ ਚੁੱਲ੍ਹੇ ਤਾਂ ਤਿਆਰ ਹੀ ਆ ਬਸ ਮਾੜੇ ਮੋਟੇ ਬੱਟੇ ਜਿਹੜੇ ਲੈ ਗਏ ਲਾਉਣੇ ਨੂੰ ਹਾਂ ਉਹ ਲਾ ਦੂੰਗੀ ਕੱਲ ਕੁੱਲ ਨੂੰ ਅੱਛਾ ਫਿਰ ਸੁੱਕੇ ਤੇ ਫਿਰ ਤੂੰ ਚੱਕ ਲੈ ਜੀ ਆਪਣਾ ਚੱਲ ਠੀਕ ਹੈ ਫਿਰ ਮੈਨੂੰ ਛੇਤੀ ਦੇ ਕੇ ਦੇ ਦੀ ਜਿੰਨੇ ਜਲਦੀ ਹਾਂ ਲੈ ਜੀ ਉਹ ਉਹਨੂੰ ਵੀ ਸੁਨੇਹਾ ਦੇ ਦੀ ਚਵੇਲੀ ਵੀ ਆਈ ਤੀ ਅੱਛਾ ਕਹਿੰਦੀ ਚੁੱਲ੍ਹਾ ਤਾਂ ਇੱਕ ਮੈਂ ਤਾਂ ਫਿਰ ਹੁਣ ਮੈਂ ਤਾਂ ਮੈਂ ਛੱਡਿਆ ਬਾਈ ਦਾ ਕੰਮ ਮੈਂ ਕਿਹਾ ਮਿੱਤੇ ਨਹੀਂ ਹੁਣ ਬਣਦੇ ਹੈਗੇ ਸਰੀਰ ਨਹੀਂ ਨਾ ਠੀਕ ਰਹਿੰਦਾ ਹੁਣ ਹੁਣ ਤੁਹਾਨੂੰ ਪਤਾ ਹੀ ਹੈ ਸਾਰਾ ਕੰਮ ਕਾਰ ਤਾਂ ਮੇਰੇ ਜੁੰਮੇ ਹੈ ਕਦੇ ਭਾਂਡੇ ਮਾਂਜ ਕਦੇ ਕੱਪੜੇ ਧੋ ਸਫਾਈਆਂ ਕਰ ਸਬਜ਼ੀ ਬਣਾ ਰੋਟੀ ਬਣਾ ਸਵੇਰ ਹਾਕੜਾ ਜਾਂਦੀ ਕੰਮ ਨੂੰ ਕਰਦੀ ਨੀ ਬਹੁ ਕੰਮ ਜਮਾ ਤੇ ਆ ਦੇਖ ਲਈ ਤੈਨੂੰ ਦਿਖਾ ਦੂੰਗੀ ਕਿਸੇ ਦਿਨ ਆ ਜੀ ਜਿੱਦਾਂ ਛੁੱਟੀ ਹੋਊਗੀ ਬਹੂ ਨੂੰ ਸਾਰੇ ਦਿਨ ਫੋਨ ਲੈ ਲੂੰਗੀ ਬਸ ਐਕਣਾ ਬੈਠੀ ਆ ਝਾਕੀ ਜਾਂਦੀ ਬੈਠੀ ਖਬਰ ਕਿਆ ਝਾਕੀ ਜਾਂਦੀ ਆ ਬਸ ਵੀ ਸੱਸ ਕਰੀ ਜਾਂਦੀ ਮੈਂ ਬੈਠੀ ਰਹਾਂ ਨਹੀਂ ਫੇਰ ਵੀ ਦੇਖ ਮੈਂ ਤੈਨੂੰ ਗੱਲ ਦੱਸਦੀ ਆ ਨਜਾਇਜ਼ ਫਾਇਦਾ ਵੀ ਨਹੀਂ ਬੰਦੇ ਦਾ ਉਠਾਉਣਾ ਚਾਹੀਦਾ ਠੀਕ ਹੈ ਬੰਦਾ ਕਹਿੰਦੇ ਨਹੀਂ ਹੁੰਦੇ ਜੇ ਬੰਦਾ ਆਪਣੀ ਧੀ ਬਣਾ ਕੇ ਰੱਖਦਾ ਨਾ ਵੀ ਹਾਂ ਚੱਲ ਮੇਰੀ ਧੀਆਂ ਵਰਗੀ ਹੈ ਤਾਂ ਉਹਨੂੰ ਐਂ ਨਹੀਂ ਸੋਚਣਾ ਚਾਹੀਦਾ ਵੀ ਹਾਂ ਕੋਈ ਗੱਲ ਨਹੀਂ ਬੁੜੀ ਕਰਦੀ ਕਰੀ ਜਾਣ ਦੇ ਮਾੜਾ ਮੋਟਾ ਕੰਮ ਕਰਨਾ ਚਾਹੀਦਾ ਨਿਆਣੇ ਨੂੰ ਵੀ ਹੋਣਾ ਚਾਹੀਦਾ ਸੁਖ ਮਾੜਾ ਮੋਟਾ ਤਾਂ ਚਾਹੀਦਾ ਹੀ ਹੈ ਥੋੜਾ ਜਿਹਾ ਕਰੇ ਜੇ ਸ਼ਾਮ ਨੂੰ ਆਉਂਦੀ ਹੈ ਤਾਂ ਸ਼ਾਮ ਨੂੰ ਆਉਂਦੀ ਉਹ ਫੋਨ ਲੈ ਕੇ ਬਹਿ ਜਾਂਦੀ ਹੈ ਇੱਥੇ ਬੈਠ ਜੂੰਗੀ ਅੱਬਲ ਮਾ ਤਾਂ ਕਿਸੇ ਦਿਨ ਆ ਜੀ ਤੂੰ ਸ਼ਾਮ ਟਾਈਮ ਆਈ ਅੱਛਾ ਦੇਖੀ ਦੂਰੇ ਨੂੰ ਆ ਕੇ ਬਸ ਐਂ ਆਉਂਦੀ ਉਹ ਪੈ ਜੂੰਗੀ ਨਾ ਉਹਨੇ ਸੱਤ ਨਾ ਉਹਨੇ ਇੱਕ ਸੱਤ ਉਹਨੂੰ ਤਾਂ ਮੈਨੂੰ ਪਤਾ ਵੀ ਨਹੀਂ ਲੱਗਦਾ ਵੀ ਕਦ ਆਈ ਆ ਉਹ
ਮੈਨੂੰ ਨਹੀਂ ਪਤਾ ਲੱਗਦਾ ਮੈਂ ਤਾਂ ਕੰਮ ਕੁੰਮ ਕਰਦੀ ਜਦੋਂ ਇੱਧਰ ਨੂੰ ਆਉਣੀ ਹੈ ਨਾ ਫੇਰ ਦੇਖਦੀ ਹੈ ਫੇਰ ਮੈਂ ਪੁੱਛੂੰਗੀ ਧੀਏ ਪਾਣੀ ਤਾਂ ਨਹੀਂ ਪੀਣਾ ਅੱਛਾ ਫੇਰ ਕਹੂੰਗੀ ਲਿਆ ਪਾਣੀ ਤੈਨੂੰ ਪਤਾ ਨਹੀਂ ਮੈਂ ਕਦੀ ਆਈ ਹੈ ਇੰਨਾ ਰੋਬ ਗੱਲ ਬੋਲਦੀ ਬਹੁਤ ਤੇਰੀ ਟੈਂ ਕੇ ਦੇਖਿਆ ਮੁੰਡਾ ਵੀ ਇਹੋ ਜਿਹਾ ਹੀ ਹੈ ਹੁਣ ਤਾਂ ਮੁੰਡਾ ਵੀ ਬਹੁਤ ਹੀ ਬਣ ਗਿਆ ਜੇ ਆਪਣੀ ਲਾਦ ਚੱਜ ਦੇਵੇ ਤਾਂ ਬਗਾਨੇ ਨੂੰ ਚੰਗਾ ਲੱਗਦਾ ਕਹਿੰਦੇ ਵੀ ਆਪਾਂ ਜੇ ਆਪਣੀ ਲਾਦ ਨਹੀਂ ਚੱਜਦੀ ਹੈਗੀ ਉਹੀ ਤਾਂ ਗੱਲ ਹੈ ਸਾਰੀ ਉਹ ਸਾਰੀ ਤੇਰੀ ਮੁੰਡੇ ਦੀ ਗਲਤੀ ਆ ਮੈਂ ਕਹਿੰਦੀ ਵੀ ਇੰਨਾ ਦਿਮਾਗ ਮੇਰਾ ਲਹੂ ਪੀਤਾ ਵਾ ਨਾ ਇਹਨਾਂ ਨੇ ਦਿਮਾਗ ਖਾਧਿਆ ਵਾ ਮੇਰਾ ਮੈਂ ਕਹਿੰਦੀ ਰਹੇ ਰੱਬ ਦਾ ਨਾਂ ਮੈਂ ਤਾਂ ਕਹਿੰਦੀ ਵੀ ਮੈਨੂੰ ਤਾਂ ਐ ਤਾਂ ਵੀ ਚੱਲ ਸੁੱਖ ਹੋਊਗਾ ਵਿਆਹ ਲੈਵਾਂ ਮੁੰਡੇ ਨੂੰ ਚੱਲ ਛੋਟੇ ਨੂੰ ਬਾਅਦ 'ਚ ਵਿਆਹ ਲੂੰਗੀ ਜਦ ਦੇਖਿਆ ਮੈਂ ਕਿਹਾ ਚੱਲ ਅੱਜ ਨਹੀਂ ਕੱਲ੍ਹ ਨੂੰ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਅੱਜ ਕਰਦੀ ਕੰਮ ਕੱਲ੍ਹ ਨੂੰ ਕਰਦੀ ਕੰਮ ਕੁੜੇ ਉਹ ਤਾਂ ਆਉਂਦੀ ਹੈ ਡਿਊਟੀ 'ਤੇ ਧੌਂਸ ਬਹੁਤ ਜਮਾਉਂਦੀ ਹੈ ਵੀ ਮੈਂ ਡਿਊਟੀ ਕਰਦੀ ਹਾਂ ਅੱਛਾ ਦੇਖ ਲਓ ਆਏ ਕਹਿੰਦੇ ਪਿੰਡਾਂ ਵਾਲੇ ਵੀ ਲੈ ਲਓ ਪੜ੍ਹੀ ਲਿਖੀ ਨੂੰ ਐਨਕਾਂ ਲਾ ਕੇ ਜਾਂਦੀ ਹੈ ਮੋਟਰਸਾਈਕਲ ਲੈ ਕੇ ਉਹ ਜਾਂਦੇ ਉਹ ਜਾਂਦੇ ਮੈਨੂੰ ਕਹਿੰਦੇ ਪੁੱਛਦੇ ਕਿਧਰੇ ਨੂੰ ਊਂ ਜਾਣਾ ਤਾਂ ਨਹੀਂ ਪੁੱਛਣਾ ਜੇ ਜਾਂਦੇ ਕਿਧਰੇ ਨੂੰ ਕਦੇ ਕੁਸ ਖਾ ਕੇ ਆਉਂਦੇ ਕਦੇ ਕੁਸ ਖਾ ਕੇ ਆਉਂਦੇ ਹੈ ਮੈਨੂੰ ਹਾਂ ਜੇ ਮੈਂ ਕਹੂੰਗੀ ਪੁੱਤ ਮੈਨੂੰ ਵੀ ਲਿਆ ਦੇ ਕਰੋ ਕੁਸ ਮੇਰਾ ਵੀ ਜੀ ਕਰਦਾ ਹੈ ਕਹਿੰਦਾ ਬਹਿ ਜਾ ਕੁੜੀਏ ਚੁੱਪ ਕਰਕੇ ਆਏ ਬੋਲਦਾ ਮੁੰਡਾ ਮੇਰਾ ਮੁੰਡਾ ਹੀ ਨਹੀਂ ਤੇਰਾ ਘੱਟ ਆ ਤੇ ਬਹੁ ਮੁੰਡਾ ਠੀਕ ਹੋਊਗਾ ਤਾਂ ਬਹੁ ਠੀਕ ਬਹੁ ਉਹਦੀ ਵੀ ਅੰਮਾ ਉਹਦੀ ਅੰਮਾ ਆ ਗਈ ਉਹ ਵੀ ਹੋਰ ਕੀ ਕਰਾਂ ਦੱਸ ਕੀ ਕਰਾਂ ਆਉਣੇ ਵਾਲੀ ਹੈ ਇੰਨਾ ਰੋਬ ਮਾਰਦੀ ਮੇਰੇ ਪਰ ਮੈਂ ਕਹਿੰਦੀ ਰਹੇ ਰੱਬ ਦਾ ਨਾਂ ਮੈਂ ਤਾਂ ਭਾਈ ਚੁੱਪ ਕਰਕੇ ਕੰਮ ਕਰੀ ਜਾਂਦੀ ਹਾਂ ਜੇ ਮੈਂ ਬਾਹਰ ਨਿਕਲ ਕੇ ਗੱਲਾਂ ਕਰੂੰਗੀ ਨਾ ਫਿਰ ਲੋਕਾਂ ਨੇ ਕਹਿਣਾ ਵੀ ਨਾਂ ਨਹੀਂ ਰੱਖਣੀ ਆਈ ਗੱਲਾਂ ਕਰਦੀ ਬਹੁ ਦੀ ਨਾਂ ਰੱਖਣੀ ਨਹੀਂ ਆਈ ਰੱਖਣੀ ਨਹੀਂ ਆਈ ਹੈ ਜੇ ਹੁਣ ਮੈਂ ਚੁੱਪ ਕਰਕੇ ਕੰਮ ਕਰਦੀ ਹਾਂ ਫਿਰ ਹੁਣ ਮੇਰਾ ਸਰੀਰ ਵੀ ਸਾਥ ਨਹੀਂ ਦਿੰਦਾ ਹੈ ਸਾਰਾ ਦਿਨ ਥੱਕ ਜਾਂਦੀ ਹਾਂ ਮੈਨੂੰ ਚੱਕਰ ਆ ਗਿਆ ਇੱਕ ਦਿਨ ਤਾਂ ਮੈਂ ਗਿਰਨ ਲੱਗੀ ਸੀ ਪੌੜੀਆਂ ਪਰ ਤੇ ਹੈ ਫਿਰ ਨਾਲੇ ਇਹਨਾਂ ਨੂੰ ਨਾਨੀ ਯਾਦ ਆ ਜਾਣੀ ਸੀ ਜੇ ਮੈਂ ਇੱਕ ਦਿਨ ਕੰਮ ਛੱਡ ਦਵਾਂ ਚਾਰ ਦਿਨ ਤੂੰ ਪੇਕਿਆਂ ਚੱਲ ਜਾ ਫਿਰ ਹੱਥ ਲੱਗਣਾ ਤੇਰੀ ਬਹੂ ਨੂੰ ਆਹੋ ਬਾਪ ਵੀ ਕਹਿਣ ਚਾਹੀਦਾ ਕਹਿੰਦਾ ਸਾਰੇ ਦਿਨ ਤੂੰ ਕਹਿੰਦਾ ਕੰਮ ਕਰੀ ਜਾਂਦੀ ਹੈ ਥੱਕ ਜਾਂਦੀ ਹੈ ਸਾਰੀ ਸਾਰੀ ਰਾਤ ਤੂੰ ਸੌਂਦੀ ਨਹੀਂ ਹੈਗੀ ਵੀ ਹੁਣ ਮੈਂ ਸੌਵਾਂ ਵੀ ਕਿੱਕਣਾ ਜਾਂ ਸਾਰੀ ਸਾਰੀ ਰਾਤ ਮੇਰੇ ਕੰਮ ਦਿਖਦਾ ਪਿਆ ਨਹੀਂ ਰਾਤ ਨੂੰ ਮੈਨੂੰ ਮੇਰਾ ਸਰੀਰ ਦੁਖਦਾ ਏ ਤਾਂ ਕਰਕੇ ਮੈਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਹੈਗੀ ਜਹੀ ਜੀ ਪੈਨੀ ਉਹੀ ਜੋ ਉੱਠ ਖੜਦੀ ਹਾਂ ਦਿਨ ਵਿੱਚ ਜੇ ਪੈਨੀ ਹੈ ਦੋ ਘੜੀ ਤਾਂ ਕੰਮ ਦਿਖਦਾ ਏ ਅੱਖ ਵੀ ਨਹੀਂ ਲੱਗਦੀ ਹੈਗੀ ਚਿਹਰੇ ਹੀ ਇਹੋ ਜਿਹੇ ਕੰਮ ਕਰਨਾ ਇਹੋ ਜਿਹੇ ਕੰਮ ਮੇਰੇ ਨਾਲ ਹੋ ਗਏ ਕਿਆ ਵਿਆਹ ਕੇ ਕਰਨਾ ਇਹੋ ਜਿਹਿਆਂ ਨੂੰ ਆਹੋ ਬਸ ਦੁੱਖ ਨਾ ਕਿਸੇ ਨੂੰ ਮਿਲਿਆ ਕਹਿੰਦੇ ਸੁੱਖ ਤਾਂ ਕਰਮਾਂ ਦਾ ਏ ਕਰਮਾਂ ਦਾ ਏ ਹੋਰ ਤੂੰ ਐ ਕਰੀ ਹੁਣ ਹਾਂ ਚਮੇਲੀ ਨੂੰ ਦੇ ਦੀ ਸੁਨੇਹਾ ਅੱਛਾ ਕਹਦੇ ਵੀ ਦੋ ਦਿਨ ਹੋ ਜਾਣਾ ਚੁੱਲ੍ਹਾ ਤਿਆਰ ਉਹ ਵੀ ਆਈ ਤੀ ਅੜੇ ਫੇਰ ਉਹਨਾਂ ਦੀ ਆਈ ਤੀ ਸਵਰਨ ਦੀ ਭੋਨੋ ਅੱਛਾ ਉਹ ਕਹਿੰਦੀ ਭੈਣੇ ਮੈਨੂੰ ਬੜਾ ਚੁੱਲ੍ਹਾ ਬਣਾ ਕੇ ਦੇਈ ਮਾਂ ਚੱਲ ਕੋਈ ਨਾ ਤੈਨੂੰ ਬੜਾ ਦੇ ਦੂੰਗੀ ਹੁਣ ਮੈਂ ਤਿੰਨ ਚਾਰ ਚੁੱਲ੍ਹੇ ਬਣਾਏ ਐ ਪਰ ਹਲੇ ਅੱਧ ਵਿਚਾਲੇ ਪਏ ਐ ਬੱਟੇ ਬੁੱਟੇ ਲਾਉਣੇ ਨੂੰ ਰਹਿ ਗਏ ਅੱਛਾ ਧੁੱਪ ਪੈ ਜਾਣੀ ਅੱਜ ਚਲ ਕੋਈ ਨਾ ਹਾਂ ਕਹਿ ਦੂੰਗੀ ਉਹਨਾਂ ਨੂੰ ਸਾਰਾ ਸੁਨੇਹਾ ਦੇ ਦੂੰਗੀ ਪਰ ਤੂੰ ਚੁੱਲ੍ਹੇ ਬਣਾ ਦੀ ਹਾਂ ਬਣਾ ਦੂੰਗੀ ਦੋ ਚਾਰ ਦਿਨ ਨੂੰ ਚੁੱਲ੍ਹੇ ਤਿਆਰ ਹੋ ਜਾਣੇ ਐ ਫੇਰ ਲੈ ਜੀ ਆਪਣੇ ਚਲ ਠੀਕ ਐ ਫੇਰ ਲੈ ਜੂੰਗੀ ਮੈਂ ਕੋਸ਼ਿਸ਼ ਪੂਰੀ ਕਰੂੰਗੀ ਵੀ ਤੁਹਾਡੇ ਚੁੱਲ੍ਹੇ ਬਣਾ ਕੇ ਤੁਹਾਨੂੰ ਦੇ ਦਵਾਂ ਮੈਨੂੰ ਵੀ ਪਤਾ ਹੈ ਵੀ ਹਾਂ ਚੁੱਲ੍ਹਿਆਂ ਦਾ ਸੀਜ਼ਨ ਚੱਲ ਰਿਹਾ ਹੁਣ ਸੀਜ਼ਨ ਚੱਲਦਾ ਹੈ ਹੁਣ ਸਵੇਰੇ ਸਾਗ ਵਾਲਾ ਦਾ ਨਿਆਣੇ ਤੜਫਦੇ ਰਹਿੰਦੇ ਸਾਗ ਨੂੰ ਭਾਈ ਆ ਗਿਆ ਸਾਗ ਵਾਲਾ ਮੰਮੀ ਸਾਗ ਰੇ ਲੈ ਬਰਤਾਨਾ ਕਾ ਪਰ ਗੈਸ ਤਾਂ ਉਹਨਾਂ ਜਲਦਾ ਹੈ ਗੈਸ ਬਿਲ ਨਹੀਂ ਬਣਾ ਸਕਦੇ ਚੱਲ ਕੋਈ ਨਾ ਹਾਂ ਤੈਨੂੰ ਬਣਾ ਕੇ ਦੇ ਦੂੰਗੀ ਮੈਂ ਜ਼ਰੂਰ ਚੁੱਲ੍ਹਾ ਮੇਰਾ ਚੁੱਲ੍ਹਾ ਜ਼ਰੂਰ ਬਣਾ ਕੇ ਦੇ ਪਹਿਲਾਂ ਮੈਨੂੰ ਦੇ ਦੇ ਚੁੱਲ੍ਹਾ ਹੋਰ ਨੂੰ ਬਾਅਦ 'ਚ ਦੇ ਕੋਈ ਨਾ ਕੋਈ ਨਾ ਤੇਰਾ ਪਹਿਲਾਂ ਹੀ ਤਿਆਰ ਕਰ ਦੂੰਗੀ ਪਹਿਲਾਂ ਤਿਆਰ ਕਰ ਦੇ ਚੁੱਲ੍ਹਾ ਕੋਈ ਨਾ ਮੈਂ ਕੱਲ੍ਹ ਨੂੰ ਬੁੱਟੇ ਬੁੱਟੇ ਲਾ ਕੇ ਨਾ ਪੂਰਾ ਤਿਆਰ ਕਰ ਦੂੰਗੀ ਪੋਚਾ ਪੂਚਾ ਲਾ ਦੂੰਗੀ ਹੈ ਨਾ ਚੱਲ ਠੀਕ ਆ ਲਾ ਦੇ ਸਾਰਾ ਤਿਆਰ ਕਰ ਦੇ ਹੋਰ ਤੈਨੂੰ ਚਾਹ ਪਾਣੀ ਬਣਾਵਾਂ ਨਹੀਂ ਚਾਹ ਪਾਣੀ ਬਸ ਬਣਾ ਲੈਣੀ ਘੁੱਟ ਘੁੱਟ ਬਣਾ ਲੈਣੀ ਨਹੀਂ ਨਹੀਂ ਚਾਹ ਨਹੀਂ ਪੀਣੀ ਤੇਰੀ ਬਹੂ ਨੇ ਹੁਣ ਆ ਜਾਣਾ ਤੂੰ ਕੰਮ ਕਰ ਲਾ ਬਹੂ ਨੇ ਤਾਂ ਸ਼ਾਮ ਨੂੰ ਆਉਣਾ ਹਲ ਤਾਂ ਦੁਪਹਿਰਾ ਪਿਆ ਸ਼ਾਮ ਨੂੰ ਆਉਣਾ ਬਹੂ ਨੇ ਤਾਂ ਮੈਂ ਸੁਣਿਆ ਉਹਦੀ ਭੈਣ ਵੀ ਆਈ ਕਹਿੰਦੇ ਆਈ ਤੀ ਹੈ ਨਹੀਂ ਉਹ ਤਾਂ ਕਈ ਦਿਨ ਹੋ ਗਏ ਪਹਿਲਾਂ ਆਈ ਤੀ ਉਹ ਵੀ ਤੁਰੀ ਰਹਿੰਦੀ ਨਾਲੇ ਅੱਛਾ ਕਈ ਵਾਰ ਆ ਜਾਂਦੀ ਆ ਉਹ ਭੈਣ ਕਿਹੜੇ ਕੰਮ ਕਰਦੀ ਆ ਉਹ ਵੀ ਬਰਾਬਰੇ ਬਹਿੰਦੀ ਆ ਉਹਦੇ ਆ ਕੇ ਜੀ ਭੈਣ ਉਹ ਜੀ ਦੂਜੀ ਭੈਣ ਉਹ ਆਹੋ ਆਪਣੀ ਭੈਣ ਨੂੰ ਦੇਖ ਕੇ ਇੱਕਾ ਹੀ ਕਰਕੇ ਇੱਕਾ ਕਰਕੇ ਦੋਨੇ ਬਹਿ ਜਾਂਦੀ ਆ ਦੂਜੇ ਨੂੰ ਦੇਖ ਕੇ ਰੂਜਾ ਪੱਕਦਾ ਏ ਮੈਂ ਤਾਂ ਕਹਿੰਦੀ ਮਾਂ ਛੋਟੀ ਦਾ ਰਿਸ਼ਤਾ ਵੀ ਲਿਆਉਂਗੀ ਛੋਟੇ ਨੂੰ ਹਾਂ ਪਰ ਜਦ ਹੁਣ ਬੜੀ ਉਹ ਨਹੀਂ ਕੰਮ ਕਰਦੀ ਛੋਟੀ ਦਾ ਕੀ ਕਰਾਉਣਾ ਤਾਂ ਹੀ ਆਉਂਦੀ ਉਹ ਮੈਂ ਤਾਂ ਇਹਨਾਂ ਨੂੰ ਜਮਾਈ ਜੇ ਕਹਿੰਦੇ ਚਾਰ ਦਿਨ ਨੂੰ ਮਾਰਨਾ ਬੁੜੀ ਨੂੰ ਅੱਜੇ ਮਾਰ ਦਾਂ ਇਹਨਾਂ ਮਾਰ ਦੇਵੇ ਕੱਲ ਨੂੰ ਮਾਰੀ ਤਾਂ ਅੱਜ ਮਾਰੇ ਹਾਂ ਇਹਨਾਂ ਦਾ ਖੇਤੀ ਭੋਗ ਪਾ ਦੇਣਾ ਮੇਰਾ ਸਹੀ ਗੱਲ ਆ ਤੂੰ ਰਹਿਣ ਦੇ ਮੈਂ ਤਾਂ ਹੋਰ ਜਗ੍ਹਾ ਲੈ ਰਹੀ ਨਾਤਾ ਉੱਥੇ ਤਾਂ ਇੱਕ ਘਰ ਤੇ ਲਈ ਆਪੇ ਕਰਾਈ ਜਾਊਂਗੀ ਜਿੱਥੇ ਤੇ ਕਰਾਉਣਾ ਦੱਸ ਦੇਣੇ ਮੈਂ ਕੀ ਕਰਾਂ ਆ ਮੈਂ ਤਾਂ ਇੱਕ ਨੂੰ ਬਿਆ ਕੇ ਪਛਤਾਈ ਹਾਂ ਚੱਲ ਹੁਣ ਮੈਨੂੰ ਜਾਣ ਦੇ ਟਾਈਮ ਵੀ ਬਹੁਤ ਕੋਈ ਨਹੀਂ ਮੈਂ ਬਣਾ ਲੈਣੀ ਘੁੱਟ ਘੁੱਟ ਚਾਹ ਨਹੀਂ ਚਾਹ ਨਹੀਂ ਪੀਣੀ ਚੱਲ ਚੰਗਾ ਫਿਰ ਚੱਲ ਠੀਕ ਆ ਚੰਗਾ ਠੀਕ ਆ ਠੀਕ ਆ ਕੋਈ ਨਾ ਏ ਮੰਮੀ ਇਹ ਪਾਣੀ ਲਿਆਈ ਆ ਹਾਂ ਜੀ ਆਉਂਦੀ ਪੁੱਤ ਤੁਸੀਂ ਆ ਗਏ ਹਾਂ ਹਾਂ ਆ ਗਏ ਆ ਗਏ ਮੇਰੇ ਨਿਆਣੇ ਲੈ ਤੀ ਇਹ ਪਾਣੀ ਪੀ ਲੈ ਮੰਮੀ ਤੇਰੇ ਕੋਲ ਟ੍ਰੇ ਨਹੀਂ ਹੈਗੀ ਤੂੰ ਟ੍ਰੇ ਤੇ ਬਿਨਾ ਚੱਕ ਲਿਆਈ ਅੰਨੀ ਤੇਰੇ ਮੈਲ ਫਸੀ ਵੀ ਆ ਹੱਥਾਂ 'ਚ ਹੁਣ ਕਿਆ ਕਰਾਂ ਮੈਂ ਤਾਂ ਫਸਣੀ
बर्फ पाई थी मैं पहला हूँ तेन पता ही गर्मी किन्नी पैंदी है और गर्म हो गया पुत हूँ हूँ नाले मौसम भी चेंज हो गया हूँ तुम हजे पी लो जहा जाएगा नाले ती मेरी गल सुन मैं ऐ कर दी पुत आटा गुन दी रोटी पका लूंगा पुत तू क्यों मैं तो थकी हारी आई हाँ हूँ थकी हारी पुत मैं भी तो थके जानी सारा दिन फिर मैं भी तो उत्तर मम्मी मैं कड़े बेहद बैठ दी मैं भी तो उत्तर काम करती हाँ 500-500 कॉलिंग करनी पैंती मैं दिन च नहीं पुत मेरी गल सुन माड़ा जहा तू देखी मैं माड़ा जहा हाथ बटा देगा बहुती तो मैंने लड़ने भी नहीं है सारे दिन मैं करी इस टाइम मैं थोड़ा जहा आराम देगा मैं थक जानी पुत मेरे शरीर ना कम नहीं करता हूँ मम्मी नहीं मैं थक जाती मैं इतने नहीं होना कम मर्जी है थोड़ी नहीं करना भाई मम्मी हुण तां भांडे मांज जाने चाल लिया मैनू नाले सिमू नू नाले दो दो परौंठे बना के लिया कॉलेज जाना है पेपर देन छेती लिया पेपर देन जाना फिर कर दी है इन्हें तो मैं मेरा सिर खा लड़ा नहीं बोलन लगी नहीं देखती है कि फिर क्या बोलना हाय परौंठे क्या खाता मम्मी मैं तेन मैं रोटी बना दी फिर सब्जी सब्जी तो मैं बनाई नहीं है दोपहर बना लूंगी सब्जी चल ठीक है दीदी तू भी ऑर्डर ना मारे करना काम करा दे कर थोड़ा बहुत अपनी मम्मी ना सिमू तू चुप कर जा रोटी खा अपना कॉलेज में जा पेपर देन ठीक है इन्हें ससा ना इन्ना सिर पर नहीं चढ़ाईदा हुंदा छोटी है ना छोटी बन के रह चुप करके रोटी खा तो अपना पेपर देन जा ना जे अपनी भाभी कोई काम ना कर दी होवे अपनी मम्मी सारा काम करके दे फिर अपन किद्दां दा लगूंगा मैं ज़्यादा भाषण ना दे मैं जिवें अपना करना मैं कर लेना तू अपना रोटी खा जा पेपर देन चल चंगा दीदी मैं चली चल ठीक है ध्यान ना पेपर दे चंगा ना मम्मी तू सवेर दी जल्दी उठी गई हाल तक तेते काम तो निबड़िया नहीं तेते काम तो मैं करती हूँ थोड़ा थोड़ा काम तो बस निबड़ गया कपड़े की तैज ही पैती लाने ना मेरे तो इन्ना काम हुंदा नहीं ना है छेती छेती हूँ कुड़ियाँ कत्तियाँ तो अजकल छेती देखने मेरे नहीं काम तेनू पता मेरा शरीर सियाना है मेरे तो इन्ना काम नहीं हुंदा जिन्ना तुसी चाहुंदे आ एवें करी मेरे कपड़े पए प्रेस कर नू ना कपड़े प्रेस कर दी ठीक है मेरी गल सुन लै जिहड़े मैं तुहानू धो के दे दिंदी वह थोड़े आ तुसी प्रेस तो अपने कपड़े आप कर ले करो मैनू नहीं पता मेरे कपड़े प्रेस कर दी मैं कल ऑफिस नू पा के जाने आ चल कोई ना ठीक है पा दूंगी हाय रब्बा एक तो ना मैं सारा दिन काम करती करती सैन हो जानी एक ना कपड़े जिथे देखते उत्थे कपड़े गेर के रख दे मैं हूँ केड़ा केड़ा काम करा कपड़िया दिया तैह ला ला के मैं तो थकी पई हाँ रोज़ इन्ना गरा ला दें कोई किधरे कपड़ा कोई किधरे कपड़ा है सारा दिन लंघ जाता मैं काम करती अज तो मैं ऐ करना हूँ बहू तो गई लंघ मैं ना हूँ अपने प्योक जाके आनी है नाले ना कहते नहीं प्यो कहते घर जाके जो माड़ा मोटा अपनी माँ के ना दुख कर ले ना साझा कर ले फिर ना जरा मन जहा हल्का हो जाता है नाले आए हैं नाले अपनी माँ की खबर सार ले आऊँगी सियानी हो गई हूँ ना कोई मेरा दुख सुनने वाली है चल माड़ी मोटी भाभी को कर लूँगी कोई गलबात
नाले मेरा कोई भतीजा मिल जूंगा, दूआ तो बाहर में गया भाई, जरा घर आए उनका मिल आऊंगी। हाय रब्बा, जानी है हूँ मैं कपड़े पा के ना तैयार होनी है, जी करता मेरा बहुत जाने नू अज। हाय रब, जाए नी माँ की खबर, बेचारी माँ भी मेरी ढिली है, हौली हौली जानी है, टेंपू टूंपू देखती हैं कुछ मिल जूगा। हाय रब, एक तो थक जानी है, बस मिल जुए जाती उस फिर आए हैं टेंपू के नाल, मैं छेती मुड़े आऊँगी। मौसम घर आया है, हाय रब्बा मैं तो थक भी गई तुर तुर के, हाँ टेंपू वाले ने घंटा नहीं तोरिया है पहला। हाय रब, हाय जे घर भी होंगे तो आए। एक और घर आई है, भाभी सत श्रीकाल। हो ठीक है, बेबे घर आई है, हाय रब, हाय बेबे घर आ बैठी है, सो कर बेबे तो घर ही मिल गई। हाय रब, ए बेबे सत श्रीकाल, ठीक है? आहो सियाणी बहुत हो गई, कता क्या करा मैं, और सुनदा भी है नहीं, क्या करिए। अच्छा नहीं तो कोई तेनू कोई मैं दुख सुख अपना दस दी, माड़ा मोटा कन्ना नु मशीन मसून लवा लंदी। हां भैन जी थोड़ा पानी लेके आवा, मैं लगी नहीं, लगी नहीं होगी, लगी नहीं, उ माड़ा मोटा सुनदा है, हां तो सुनदा थोड़ा यार। अच्छा और वीरा ही ठीक है? गया बा काम नू? अच्छा चल, और कदे गई थी इधर नू? प्यो कहनी नू भी जाया ही थी? जाया ही थी। अच्छा मेरा तो कई दिन दा जी करदा है, महा बेबे नू मिल के आवां, मेरा रूह लगी भी बहुत तड़पदी है मैं बहुत। हाय रब, थक गई मैं तो भाभी बहुत, फोन करना तो फोन कर देना, ए फोन तो आ दत्ता होया, आ हाथ विच फाने जोगा ही है ये, ए मैनू चलाउणा नहीं आउंदा, जे किते टुनक टुनक बज जांदा है ਤਾਂ ਮੈਂ ਸੁਣ ਲੈਂਦੀ ਹਾਂ, ਬਸ ਊਂ ਆਏ ਹੈ ਵੀ ਖਬਰ ਸਾਰ ਆ ਜਾਂਦੀ ਹੈ ਜੇ ਕਿਸੇ ਨੇ ਕੋਈ ਗੱਲ ਕਰਨੀ ਹੋਵੇ, ਸਿੱਖ ਮਾੜਾ ਮੋਟਾ। ਹਾਏ ਗੋਲੀ ਮੰਗਾ ਵੱਜਦਾ ਪਾਣੀ, ਜੇਕਰ ਧਰਨ ਹੋਈ ਵੀ ਹੁੰਦੀ ਹੈ ਨਾ, ਹੈਗੀ ਹਾਂ ਠੀਕ ਹੈ, ਕਿਆ ਗੱਲ ਮਹਿਸੂਸੀ ਜੀ ਹੈ ਠੀਕ ਹੈ, ਨਾ ਨਾ ਅਫਸੋਸੀ ਵੀ ਕਾਹਨੂੰ ਹੈ, ਥੱਕ ਗਈ ਮੈਂ, ਟੈਂਪੂ ਵਿੱਚ ਬੈਠ ਕੇ ਆਈ ਹਾਂ, ਹਰੋਲਿਆਂ ਨੇ ਮੇਰਾ ਦਮ ਚੜਾ ਤਾ, ਭਤੀਜੀ ਨੂੰ ਵੀ ਮਿਲੂਗੀ ਮੈਂ, ਕਈ ਦਿਨ ਹੋ ਗਏ ਆਈ। ਅੱਛਾ ਅੱਛਾ ਚੱਲ ਸੋਕਰ ਹੈ ਸੋਕਰ, ਹੋਰ ਪਰਿਵਾਰ, ਸਤਿ ਸ਼੍ਰੀ ਅਕਾਲ ਮੰਨੇ ਠੀਕ ਹੈ? ਮੈਂ ਠੀਕ ਹੈ ਬੁਆ। ਹੋਰ ਪੁੱਤ ਤੂੰ ਕਾਹਦ ਆਇਆ ਤਾ? ਮੈਂ ਪਰਸੋਂ ਆਈ ਸੀ ਬੁਆ। ਅੱਛਾ ਹੋਰ ਤੇਰਾ ਪਰਿਵਾਰ ਠੀਕ ਹੈ? ਮੈਂ ਠੀਕ ਹਾਂ। ਛੋਟਾ ਜਿਹਾ ਵੀ ਠੀਕ ਹੈ? ਵੀ ਠੀਕ ਹੈ। ਹਾਂ ਲੱਗ ਗਿਆ ਸਕੂਲ ਜਾਣ? ਜਾਂਦਾ ਸਕੂਲ ਰੋਪੜੇ ਜਾਂਦਾ, ਫਿਰ ਮੈਂ ਸਕੂਲ ਭੇਜਤਾ ਜਿੱਧਰ ਤੇ। ਅੱਛਾ ਮੈਂ ਕਾਹਨੂੰ ਪੜ੍ਹਾਈ ਖਰਾਬ ਕਰਨੀ? ਹੋਰ ਬੁਆ ਨਿਆਣੇ ਨਿੱਕੇ ਠੀਕ ਹੈ? ਹਾਂ ਨਿਆਣੇ ਠੀਕ ਹੈ, ਸਾਰੇ ਠੀਕ ਹੈ। ਆਪਣੇ ਬੁਆ ਨੂੰ ਵੀ ਪੁੱਛ ਲੈ। ਬਸ ਬੁਆ ਹੁਣ ਤੈਨੂੰ ਬਹੂ ਦਾ ਕਿਆ ਦੱਸਾਂ, ਤੇਰੀ ਮਾਂ ਨਾਲ ਕਰੂੰਗੀ ਗੱਲਾਂ ਹੁਣ। ਹੁਣ ਬੇਬੇ ਨੂੰ ਵੀ ਸੁਣਦਾ ਨਹੀਂ ਹੈਗਾ, ਨਹੀਂ ਤਾਂ ਬੇਬੇ ਨਾਲ ਦੁੱਖ ਸੁੱਖ ਕਰ ਲੈਂਦੀ। ਕਈ ਸਿਆਣਾ ਸਰੀਰ ਹੋ ਗਿਆ ਤੈਨੂੰ ਪਤਾ ਹੀ ਆ। ਹਾਂ ਕਈ ਦਿਨ ਹੋ ਗਏ ਦੇਖਦੀ ਇਹਨੂੰ, ਮਹਾਂ ਆਪਣੀ ਮਾਂ ਦੀ ਖਬਰ ਲਿਆ ਮੈਂ, ਨਾਲੇ ਭਾਬੀ ਨਾਲ ਮਿਲਿਆ ਵਾ। ਚੱਲ ਵਧੀਆ ਆਪਾਂ ਮਿਲਦੇ ਹਾਂ, ਨਾਲੇ ਉਹ ਨਿਕਲ ਵੀ ਨਹੀਂ ਹੁੰਦਾ ਹੈਗਾ। ਸੱਚੀ ਗੱਲ ਹੈ, ਮੈਂ ਤਾਂ ਨਾ ਜ਼ਿਆਦਾ ਹੀ ਉਲਝ ਗਈ ਹੁਣ, ਅੱਜ ਜਿੱਦਣ ਤਾਂ ਮੁੰਡੇ ਦਾ ਵਿਆਹ ਕਰਿਆ ਹੈ ਉੱਦਾਂ ਦੀ ਤਾਂ ਮੈਂ ਜ਼ਿਆਦਾ ਹੀ ਬਿਜੀ ਹੋ ਗਈ। ਨਾਲੇ ਕਹਿੰਦੇ ਲੈ ਮੁੰਡੇ ਵਿਆਹ ਕੇ ਸੁਰਖਰੂ ਹੋ ਜਾਂਦੇ, ਤੂੰ ਤਾਂ ਜ਼ਿਆਦਾ ਹੀ ਅਲਝ ਗਈ। ਲੈ ਤਾਂ ਸੁਰਖਰੂ ਹੁੰਦੇ ਜੇ ਬਹੂਆਂ ਕੰਮ ਕਰੇ ਆ ਕੇ, ਜੇ ਬਹੂਆਂ ਨੇ ਹੁਣ ਡੱਕਾ ਤੋੜਨਾ ਹੀ ਨਹੀਂ ਫਿਰ ਕਾਹਦੀ ਸੁਰਖਰੂ ਆ ਮੈਂ? ਅੱਜ ਕੱਲ੍ਹ ਦੀਆਂ ਕੰਮ ਨਹੀਂ ਕਰਦੀ। ਹਾਂ ਬਸ ਆਹੀ ਕੁਛ ਹੈ, ਆਹੀ ਆਹੀ ਕੁਛ ਹੈ। ਮੈਂ ਤਾਂ ਪੁੱਪਾ ਠੀਕ ਆ ਗਿਆ ਵਾ ਕੰਮ ਤੋਂ? ਹਾਂ ਕੰਮ ਨੂੰ ਗਏ ਵੇ ਆ ਉਹ। ਹਾਂ ਹੋਰ ਤੇਰਾ ਡੈਡੀ ਵੀ ਗਿਆ ਵਾ ਕੰਮ ਨੂੰ? ਡੈਡੀ ਗਿਆ ਵਾ, ਡਿਊਟੀ ਗਿਆ ਵਾ। ਸੋਕਰ ਸੋਕਰ ਹੋਰ ਬਸ ਠੀਕ ਠਾਕ ਆ। ਦੂਆ ਮੁੰਡੇ ਦਾ ਆਈ ਜਾਂਦਾ ਫੋਨ ਜਿਹੜਾ ਬਾਹਰ ਨੂੰ ਗਿਆ ਵਾ ਬੜਾ? ਆਈ ਜਾਂਦਾ ਫੋਨ। ਅੱਛਾ ਛੋਟਾ ਕਿੱਧਰ ਗਿਆ? ਛੋਟਾ ਬਸ ਇਕਣ ਜੀ ਮਾੜਾ ਜਿਹਾ ਘੁੰਮਣ ਗਿਆ ਹੋਇਆ। ਅੱਛਾ ਉਹਨੂੰ ਵੀ ਮਾੜਾ ਮੋਟਾ ਕੰਮ ਲਾਏ ਕਰ। ਬਸ ਤੁਹਾਨੂੰ ਪਤਾ ਅੱਜ ਕੱਲ੍ਹ ਨਿਆਣੇ ਕਿੱਥੇ ਸੁਣਦੇ ਆ।
ਨਾ ਨਾ ਫੇਰ ਵੀ ਕਹੇ ਕਰ ਭਾਬੀ ਤੈਨੂੰ ਪਤਾ ਨਹੀਂ ਹੈਗਾ ਕਹਿੰਦੇ ਤਾਂ ਵਰੇਰੇ ਫੇਰ ਨਿਆਣੇ ਉਹ ਪੁੱਠੇ ਕੰਮਾਂ ਚ ਪੈ ਜਾਂਦੇ ਆ ਮੇਰਾ ਮੰਨੂ ਕਹੀ ਜਾਂਦਾ ਵੀ ਤੂੰ ਕਹਿੰਦੀ ਨਹੀਂ ਹੈਗੀ ਅੱਛਾ ਹੋਰ ਤੈਨੂੰ ਪਤਾ ਮਾਵਾਂ ਪਰ ਛੇਤੀ ਉਹ ਗੱਲ ਆ ਜਾਂਦੀ ਹਾਂ ਅਗਲਾ ਕਹਿੰਦਾ ਮਾਂ ਨੇ ਚਮਲਾਏ ਹੋਏ ਆ ਮੈਂ ਤਾਂ ਕਹੀ ਜਾਂਦੀ ਉਹਨੂੰ ਬਥੇਰਾ ਸੁਣਦਾ ਹੀ ਨਹੀਂ ਕਿਸੇ ਦੀ ਗੱਲ ਉਹ ਹੋਰ ਕਹਿੰਦਾ ਮੰਮੀ ਬਾਪੂ ਦੇ ਸਿਰ ਪਰ ਅੱਛਾ ਕਰਨੀ ਆ ਹੋਰ ਮੈਂ ਕਿਹਾ ਪਤਾ ਤੈਨੂੰ ਪਤਾ ਹੁਣ ਤਾਂ ਕੰਮ ਕਰਨ ਦਾ ਉਮਰ ਤੇਰੀ ਉਹੀ ਤਾਂ ਗੱਲ ਹੈ ਜੇ ਹੁਣ ਨਾ ਨਿਆਣੇ ਨੂੰ ਸੁੱਖ ਦਿੱਤਾ ਫਿਰ ਕਰ ਦਿੱਤੇ ਆ ਅਸੀਂ ਤਾਂ ਹੁਣ ਬੁਢਾਪਾ ਆਇਆ ਵਾ ਸਾਡੇ ਕੋਲ ਨਿਆਣਿਆਂ ਨੂੰ ਨਹੀਂ ਪਤਾ ਹਾਂ ਆਇਆ ਨਹੀਂ ਆਇਆ ਆਇਆ ਨਹੀਂ ਹਲੇ ਹਾਂ ਜਦ ਆਉਣਾ ਫਿਰ ਪਤਾ ਲੱਗਣਾ ਚੱਲ ਹੁਣ ਤੇਰੀ ਮਾੜੀ ਮੋਟੀ ਭਾਬੀ ਵੀ ਸੇਵਾ ਕਰੀ ਜਾਂਦੀ ਹੈ ਕਰੀ ਜਾਂਦੇ ਚੱਲ ਸ਼ੁਕਰ ਹੈ ਸ਼ੁਕਰ ਹੈ ਤੇਰੀ ਤਾਂ ਸੇਵਾ ਹੁੰਦੀ ਹੈ ਸ਼ੁਕਰ ਹੈ ਤੇਰੀ ਧੀ ਦੀ ਤਾਂ ਕਿਸਮਤ ਇਹੀ ਜਿਹੀ ਹੋਇਆ ਹੋਰ ਕਿਆ ਕਰੀਏ ਲੈ ਪਤਾ ਰੱਖ ਦੇ ਚਾਹ ਬਣਾ ਕੇ ਲੈ ਤੇਰੀ ਬੂਆ ਨੂੰ ਰੋਜੀ ਕਹਿੰਦਾ ਦੇਖ ਲਾ ਤੂੰ ਤੇਰੀ ਬੂਆ ਨੇ ਵਿਆਹ ਕਰਿਆ ਤਾਂ ਸੁੱਖ ਵਾਸਤੇ ਕੰਮ ਫੇਰ ਇਹਨੂੰ ਕਰਨਾ ਪੈਂਦਾ ਏ ਕਦੇ ਹੀ ਕਰਦੀ ਕੰਮ ਵਿਆਹ ਕੇ ਲੇਕਿਨ ਤਾਂ ਚੱਲ ਹੁਣ ਆਪਾਂ ਦੋਹੇ ਜਣੇ ਜਾ ਕੇ ਆਉਂਦੇ ਆ ਤੇਰੀ ਬੂਆ ਜਾਣ ਦੀ ਮੈਂ ਕੱਲਣੇ ਜਾ ਜਾਣਾ ਚੱਲ ਬਸ ਚੁੱਪ ਕਰ ਬੱਚ ਪਕਾ ਜਾ ਤੂੰ ਆਪਣੇ ਮਨ ਪਰ ਕੋਈ ਟੈਨਸ਼ਨ ਨਾ ਲੈ ਕੋਈ ਗੱਲ ਨਹੀਂ ਅਸੀਂ ਤੇਰਾ ਦੁੱਖ ਸੁੱਖ ਸੁਣਨੇ ਵਾਲੇ ਬੈਠੇ ਆ ਹੈਂ ਅਸੀਂ ਤੇਰੇ ਕਹਿੰਦੇ ਤੇਰੇ ਨਾਲ ਆ ਤੇਰੀ ਜੇ ਬੇਬੇ ਸਿਆਣੀ ਹੋ ਗਈ ਅਸੀਂ ਤਾਂ ਤੇਰੇ ਨਾਲ ਆ ਹੈਂ ਭਾਈ ਭਰਜਾਈਆਂ ਗੱਲ ਲੰਬੀਆਂ ਬਾਹਾਂ ਹੁੰਦੀਆਂ ਅਸੀਂ ਉਹ ਸੁਣ ਕੇ ਤੇਰੇ ਵੀ ਨਹੀਂ ਕੋਈ ਮੈਂ ਗੱਲਬਾਤ ਕਰ ਸਕਦੀ ਮੈਂ ਕਿਹਾ ਚੱਲ ਮੈਂ ਆਪਣੀ ਭਾਬੀ ਕੋਲ ਗੱਲ ਕਰ ਲੂੰਗੀ ਕੋਈ ਹਾਂ ਚੱਲ ਕੋਈ ਨਾ ਮੈਂ ਵੀ ਤੇਰੀ ਮਾਈ ਮੈਂ ਵੀ ਤੇਰੀ ਮਾਈ ਹਾਂ ਬੜੇਪਾ ਤੁਹਾਡੇ ਪਰ ਵੀ ਆਉਣਾ ਬੜੇਪਾ ਤਾਂ ਉਹਦੇ ਪਰ ਵੀ ਆਉਣਾ ਬਸ ਤੂੰ ਟੈਨਸ਼ਨ ਨੀ ਲੈਣੀ ਕਿਸੇ ਗੱਲ ਦੀ ਬਸ ਚੁੱਪ ਦੱਸ ਕਿਆ ਕਰਦੀ ਆ ਬਗਾਨੀਆਂ ਤਾਂ ਜਮਾ ਹੀ ਨੀ ਆਉਣੇ ਮਾਂ ਬਾਪ ਸਮਝਦੀ ਹੈਗੀ ਕਹੇ ਜੇ ਅੱਜ ਕੱਲ ਸਮੇਂ ਆ ਗਏ ਹੈ ਕੋਈ ਗੱਲ ਨੀ ਉਹਨਾਂ ਪਰ ਵੀ ਬੜੇਪਾ ਆਉਣਾ ਕੋਈ ਨਾ ਤੂੰ ਇਹੋ ਜਿਹੀ ਗੱਲ ਦੀ ਟੈਨਸ਼ਨ ਨਾ ਲੈ ਮੰਨੇ ਚਾਹ ਲੈ ਕੇ ਆ ਤੇਰੀ ਬੂਆ ਨੂੰ ਹਾਂ ਚਾਹ ਲੈ ਕੇ ਆ ਮੈਂ ਤਾਂ ਦੁੱਖ ਆਪਣਾ ਦੱਸਦੀ ਹੋਈ ਨਹੀਂ ਹੈਗੀ ਵੀ ਚੱਲ ਕਾਹਨੂੰ ਪਹਿਲਾਂ ਵੀ ਇੰਨੇ ਦੁੱਖ ਸੁੱਖ ਕੱਟ ਕੇ ਤੇਰੇ ਸਾਹਮਣੇ ਨਿਆਣੇ ਪਾਲ ਲਏ ਤੇ ਕਦੇ ਆਪਣੇ ਮਾਂ ਬਾਪਾਂ ਨੂੰ ਮੈਂ ਤੰਗ ਨਹੀਂ ਕਰਿਆ ਹੈਗਾ ਵੀ ਚੱਲ ਕਹਿੰਦੇ ਨੀ ਹੁੰਦੇ ਮੇਰਾ ਤਾਂ ਦੁੱਖ ਜਿਹੜਾ ਹੈਗਾ ਮੇਰੇ ਮਾਂ ਬਾਪ ਨਾਲ ਤੰਗ ਹੋਈਆਂ ਭੂਆ ਤਾਂ ਇੰਨੀ ਟੈਨਸ਼ਨ ਲਈ ਬੈਠੀ ਹੈ ਟੈਨਸ਼ਨ ਨਾ ਲਿਆ ਕਰ ਤੂੰ ਇੰਨੀ ਕਿਆ ਕਰੀਏ ਦੁੱਖ ਸੁੱਖ ਹੁਣ ਕਰਮਾਂ ਦੇ ਆ ਸੁੱਖ ਬਾਤ ਕਰਦੇ ਆਪਾਂ ਐ ਥੋੜੀ ਪਤਾ ਵੀ ਇਹ ਦਿਨ ਕਿਸਮਤ ਕਹੀ ਜੀ ਨਿਕਲਦੀ ਆ ਮੰਨੇ ਪੁੱਤ ਬਹਿ ਜਾ ਚੱਲ ਬੁਆ ਮਨ ਹਲਕਾ ਨਾ ਕਰ ਆਪਣਾ ਬਸ ਮੈਂ ਤਾਂ ਕਹਿੰਦੇ ਨਹੀਂ ਦੱਸਦੀ ਨਹੀਂ ਕਿਸੇ ਨੂੰ ਦੁੱਖ ਆਪਣਾ ਅਗਲਾ ਫਿਰ ਬਹੂ ਕਹੂੰਗੀ ਜੇ ਕਿਸੇ ਨੇ ਗੱਲ ਕਰਤੀ ਕਿਸੇ ਆਂਢਣ ਗੁਆਂਢਣ ਨੇ ਵੀ ਗੱਲ ਕਰਤੀ ਅਗਲਾ ਕਹਿੰਦਾ ਮੈਂ ਬੋੜੀ ਬੋੜੀ
ਗੱਲਾਂ ਕਰਦੀ ਫਿਰਦੀ ਬਹੂ ਦੀਆਂ। ਮੈਂ ਤਾਂ ਸਾਊ ਕਹਿੰਦੇ ਨੀ ਹੁੰਦੇ ਵੀ ਹਾਂ ਧੀ ਬਣਾਉਂਦੀ ਆ ਇਹਨੂੰ ਵੀ ਹਾਂ ਕੋਈ ਗੱਲ ਨੀ ਜਿੰਨਾ ਸਾਊ ਪਣਾ ਰਹੂੰਗਾ ਬੰਦਾ ਉਨਾ ਟਾਈਮ ਲੰਘੀ ਜਾਊਗਾ। ਪਰ ਇਹ ਆਪਾਂ ਮੇਰੇ ਸਿਰ ਪਰੇ ਚੜ ਗਈ ਮੈਨੂੰ ਤਾਂ ਤੂੰ ਕਰਨੇ ਨੀ ਦਿੰਦੀ ਨਾਲੇ ਹੁਣ ਜੇ ਆਪਾਂ ਕਿਸੇ ਕੋਲ ਦੁੱਖ ਸੁੱਖ ਕਰਦੇ ਆ ਤੀਵੀਆਂ ਚਾਰ ਲਾ ਕੇ ਹੋਰ ਕਹਿ ਦਿੰਦੀ ਆ ਬਹੁਤ ਕੁਛ ਬੋਲਦੀਆਂ ਏ ਬਹੁਤ ਚਾਰ ਲਾ ਕੇ ਹੋਰ ਕਹਿੰਦੀ ਘਰ ਲੜਾਈ ਪਵਾ ਦਿੰਦੀ ਆ ਸਾਧਨ ਆਪਣੇ ਕੰਮ ਦੇ ਵਿੱਚ ਲੱਗੀ ਰਹਿਣੀ ਆ ਬੰਦਾ ਆਪਣਾ ਢਿੱਡ ਫੋਲ ਕੇ ਦੱਸਦਾ ਵੀ ਚੱਲ ਮਾੜਾ ਮੋਟਾ ਮੇਰਾ ਦੇ ਦੇ ਤੀਵੀਆਂ ਹੋਰ ਲਾ ਦਿੰਦੀ ਆ ਬਸ ਕੁਛ ਨਹੀਂ ਕੋਈ ਫਰਕ ਨਹੀਂ ਪਿਆ ਹੈਗਾ ਵਿਆਹ ਕਰਵਾ ਕੇ ਮੈਨੂੰ ਚੱਜ ਦੀ ਰੋਟੀ ਨਸੀਬ ਹੋ ਗਈ ਹੁਣ ਤੱਕ ਤਾਂ ਮੈਂ ਆਪਣੇ ਹੱਥ ਫੂਕਦੀ ਉਹ ਆਈ ਹੈ ਪਰ ਕਿੱਥੇ ਕਹਿੰਦੇ ਜਿਹੜੀ ਕਿਸਮਤ ਹੈ ਉਹ ਕਿਸਮਤ ਨਾਲ ਹੀ ਜਾਂਦੀ ਹੈ ਬੰਦੇ ਦੇ ਨਾ ਪਹਿਲਾ ਸੁੱਖ ਕੱਟਿਆ ਨਾ ਹੁਣ ਮੈਨੂੰ ਕੋਈ ਸੁੱਖ ਹੈ ਹੋਰ ਕੋਈ ਘੜੀ ਵੀ ਤੂੰ ਗੱਲਬਾਤ ਹੋ ਜਾਂਦੀ ਕਿਸੇ ਨਾਲ ਅਗਲਾ ਕਹਿੰਦਾ ਲੈ ਸਾਰਾ ਦਿਨ ਤੂੰ ਕਿਆ ਕਰਦੀ ਹੈ ਆਇਓ ਕਹਿੰਦੇ ਹੈ ਕਿਆ ਕਰਦੀ ਤੂੰ ਸਾਰਾ ਦਿਨ ਆਪ ਕਿਆ ਕਰਦੀ ਰਹਿੰਦੀ ਹੈ ਡਿਊਟੀ ਚਲ ਜਾਂਦੀ ਆਪ ਤਾਂ ਅੱਛਾ ਉੱਥੇ ਜਾਂਦੀ ਹੈ ਡਿਊਟੀ ਜਿੱਥੇ ਲੱਗੀ ਹੋਈ ਹੈ ਅੱਛਾ ਆਹੋ ਬਸ ਡਿਊਟੀ ਜਾਵੇ ਸਵੇਰੇ ਸਾਜਰੇ ਉੱਠ ਕੇ ਵੀ ਚੱਲ ਮੰਮੀ ਥੋੜਾ ਜਿਹਾ ਮੈਂ ਕਰ ਜਾਂਦੀ ਹਾਂ ਕੰਮ ਕੋ ਮਾੜਾ ਮੋਟਾ ਤੂੰ ਕਰ ਲਈ ਉਹੀ ਗੱਲ ਹੈ ਮੈਂ ਤਾਂ ਇਹ ਕਹਿੰਦੀ ਵੀ ਥੋੜਾ ਬਹੁਤਾ ਕੰਮ ਤਾਂ ਕਰ ਲਵੇ ਚੱਲ ਬੰਦਾ ਝਾੜੂ ਲਾ ਦੇਵੇ ਕੱਪੜਾ ਲੀੜਾ ਸਵਾਰ ਦੇਵੇ ਚੱਲ ਭਾ ਫਾਂਡਾ ਫੁੰਡਾ ਤਾਂ ਮੈਂ ਆਪੇ ਚੱਕ ਲੈਣੀ ਡਿਊਟੀ ਵਾਲੇ ਕਿਤੇ ਕੰਮ ਕਰਕੇ ਨਹੀਂ ਜਾਂਦੇ ਕਰਕੇ ਹੀ ਜਾਂਦੇ ਜਿਹੜੀਆਂ ਕੱਲੀਆਂ ਕੱਲੀਆਂ ਜਾਣੀ ਸਾਰਾ ਕੰਮ ਕਰਕੇ ਡਿਊਟੀ ਸਾਰਾ ਹੀ ਮੇਰੇ ਸਿਰ 'ਤੇ ਛੱਡਿਆ ਵਾ ਭਾਬੀ ਮੈਂ ਕਹਿੰਦੀ 12-1 ਵੱਜ ਜਾਂਦਾ ਮੈਨੂੰ ਕੰਮ ਕਰਦੀ ਨੂੰ ਜਿੰਨੇ ਨੂੰ ਫਿਰ ਮਾੜਾ ਮੋਟਾ ਰੈਸਟ ਕਰਨੇ ਦਾ ਟਾਈਮ ਹੁੰਦਾ ਏ ਉਹਨੇ ਨੂੰ ਜੈਰੋ 3-4 ਵੱਜ ਜਾਂਦੇ ਫਿਰ ਚਾਹ ਪਾਣੀ ਦਾ ਹੋ ਜਾਂਦਾ ਫਿਰ ਦਾਲ ਸਬਜ਼ੀ ਦਾ ਹੋ ਜਾਂਦਾ ਫਿਰ ਐਂ ਹੋਊਗਾ ਵੀ ਆ ਕੇ ਬੋਲੂੰਗੀ ਕੰਮ ਕਿਤੇ ਘਰ ਦੇ ਥੋੜੇ ਆ ਹੋਰ ਆਏ ਪੈਂਦੀ ਉੱਬੜ ਉੱਬੜ ਕੇ ਮੈਂ ਕਹਿੰਦੀ ਪੁੱਛਣਾ ਕੁਛ ਵੀ ਜੇ ਤੈਨੂੰ ਦਿਖਾਵਾਂ ਇੱਕ ਦਿਨ ਲਿਜਾ ਕੇ ਤੂੰ ਕਹੇ ਵੀ ਆ ਬਹੂ ਇਹਦਾ ਐ ਲੱਗਦੀ ਵੀ ਬਹੁਤ ਸੀਲ ਹੈ ਸੀਲ ਸੂਲ ਨਹੀਂ ਹੈਗੀ ਉਹ ਮਿੱਠੀ ਆ ਮੂੰਹ ਦੀ ਜਿਹੜੇ ਮੇਰੇ ਮੂੰਹ ਤੋਂ ਮਿੱਠੀ ਹੋ ਜਾਂਦੀ ਹੈ ਆਪਣਾ ਨਫ਼ਰਤ ਭਰੀ ਹੋਈ ਹੈ ਮੇਰੇ ਵਾਸਤੇ ਦੱਸ ਹਾਂ ਜੇ ਮੁੰਡਾ ਚੰਗਾ ਹੁੰਦਾ ਨਾ ਫੇਰ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਇਹ ਮੁੰਡੇ ਤਾਂ ਮਗਰੇ ਲੱਗ ਲੈਂਦੇ ਅੱਜ ਕੱਲ੍ਹ ਦੇ ਬਸ ਉਹ ਤਾਂ ਕਹਿੰਦੇ ਨਹੀਂ ਹੁੰਦਾ ਉਹ ਮੁੰਡੇ ਤਾਂ ਤੀਵੀਆਂ ਨੂੰ ਕਹਿੰਦੇ ਵੀ ਸਾਡੀ ਮਾਮਾ ਇਹ ਮਾਂ ਦੇ ਤਾਂ ਦੁੱਖ ਭੁੱਲ ਗਿਆ ਸਾਰੇ ਜਿਹੜੇ ਕੱਟੇ ਆ ਮਾਮਾ ਨੂੰ ਨਹੀਂ ਕੋਈ ਵੀ ਦੇਖਦਾ ਹੈਗਾ ਕਹਿੰਦਾ ਬੁੜੀ ਬੋਲੀ ਜਾਂਦੀ ਹੈ ਬੋਲੀ ਜਾਂਦੀ ਹੈ ਐ ਕਹਿਣ ਲੱਗ ਜਾਂਦੇ ਆ ਫਿਰ ਬਾਅਦ ਵਿੱਚ ਬਸ ਹੁਣ ਮੈਂ ਤਾਂ ਕੁੜੀ ਨੂੰ ਫੋਨ ਕਰਿਆ ਤਾਂ ਆਪਣੀ ਨੂੰ ਨੀਤੂ ਨੂੰ ਮੈਂ ਕਿਹਾ ਨੀਤੂ ਆ ਕੇ ਜਾਈ ਤੂੰ ਮੈਂ ਕਿਹਾ ਮਾੜੀ ਮੋਟੀ ਮੇਰੇ ਨਾਲ ਦੁੱਖ ਸੁੱਖ ਕਰ ਲਈ ਕਹਿੰਦੀ ਸੀ ਕਹਿੰਦੀ ਮੰਮੀ ਮੈਂ ਆਊਂਗੀ ਮਾਂ ਚੱਲ ਪੁੱਤ ਆ ਜੀ ਕਹਿੰਦੇ ਹੁੰਦੇ ਮਾਵਾਂ ਧੀਆਂ ਦੁੱਖ ਸੁੱਖ ਸਾਂਝਾ ਕਰ ਲੂੰਗੀਆਂ ਧੀਆਂ ਤਾਂ ਸੌ ਤੜਪਣਾ ਧੀਆਂ ਨੂੰ ਮੈਂ ਤਾਂ ਕੋਈ ਗੱਲ ਦੱਸਦੀ ਨਹੀਂ ਹੈਗੀ ਆਪਣੀ ਧੀ ਨੂੰ ਉਹਨਾਂ ਤਾਂ ਕਹਿਣਾ ਸਿੱਧਾ ਹੀ ਮੰਮੀ ਤੂੰ ਚੱਲ ਮੇਰੇ ਨਾਲ ਤਾਂ ਇਹਨਾਂ ਦੇ ਕੰਮ ਕਰਨੇ ਵਾਸਤੇ ਤੂੰ ਨਕਰਾਣੀ ਹੈ ਕੋਈ ਉਹਨੇ ਤਾਂ ਬਥੇਰਾ ਬੋਲਣਾ ਹੈ ਉੱਧਰ ਨਹੀਂ ਜਾਣਾ ਬੂਆ ਮੈਂ ਤਾਂ ਨਾਲੇ ਛੱਡ ਦੂੰਗਾ ਨਾਲੇ ਮੈਂ ਉਹਨਾਂ ਤੋਂ ਪੁੱਛਦਾ ਵੀ ਕਿਹਾ ਉਹਨਾਂ ਨੂੰ ਉਹ ਨਾ ਪੁੱਤ ਤੂੰ ਨਾ ਜਾਈ ਉਹਨਾਂ ਦੇ ਕੋਲ ਤੁਹਾਡੀ ਨਾ ਫਿੱਕ ਪੈ ਜੂਗੀ ਦੋਵੇਂ ਭਾਈਆਂ ਦੀ ਮੂੜੀ ਰਿਸ਼ਤੇਦਾਰੀ ਹੈ ਪੁੱਤ ਆਪਣੀ ਮਾੜੀ ਮਾੜੀ ਗੱਲ ਦਾ ਨਾ ਕਹਿੰਦੇ ਪਤੰਗਣ ਨਹੀਂ ਬਣਾਈ ਦਾ ਹੁੰਦਾ ਠੀਕ ਹੈ ਨਾਲੇ ਨਾ ਜਿਹੜੀ ਉਹ ਆਈ ਹੋਈ ਕੜ ਪਟੀ ਉਹ ਤੈਨੂੰ ਪਤਾ ਹੀ ਹੈ ਗਾਂ ਤੇ ਗਾਂ ਗੱਲ ਪਹੁੰਚਾ ਦੂੰਗੀ ਫਿਰ ਕੋਰਟ ਕਚਹਿਰੀ ਦੇ ਚੱਕਰ ਪੈ ਜਾਂਦੇ ਪੁੱਤ ਤੇਰਾ ਨਾਂ ਨਹੀਂ ਪੁੱਤ ਮੈਂ ਵਿੱਚ ਲੈ ਕੇ ਆਉਣਾ ਕਿਸੇ ਵੀ ਗੱਲ 'ਤੇ ਠੀਕ ਹੈ ਮੈਂ ਤਾਂ ਆਪੇ ਜਿੰਨਾ ਕੁ ਮੇਰੇ 'ਤੇ ਹੋਣਾ ਉਨਾ ਕੁ ਮੈਂ ਕਰੀ ਜਾਣਾ ਬਾਕੀ ਜੇ ਤੁਸੀਂ ਊਂ ਆਉਣਾ ਹੋਇਆ ਮਿਲਣ ਵਾਸਤੇ ਤਾਂ ਤੁਸੀਂ ਬਿਸ਼ੱਕ 'ਤੇ ਆ ਸਕਦੇ ਆ ਪਰ ਤੁਸੀਂ ਇਹਨਾਂ ਨੂੰ ਨਾ ਕੋਈ ਵੀ ਗੱਲ ਕਹੋ ਹਾਂ ਚੜੀ ਜਾਣਾ ਫਿਰ ਕਰੀ ਜਾਈ ਤੂੰ ਕੰਮ ਸਾਰੀ ਉਮਰੇ ਨਹੀਂ ਜੇ ਜ਼ਿਆਦਾ ਗੱਲ ਵੱਧ ਗਈ ਨਾ ਫਿਰ ਮੈਂ ਤੈਨੂੰ ਦੇਖੂੰਗੀ ਆਪੇ ਬੁਲਾ ਲੂੰਗੀ ਹਾਲੇ ਤੁਸੀਂ ਕੁਛ ਨਹੀਂ ਕਹਿਣਾ ਹੈਗਾ ਕਹੂੰਗਾ ਬੁੜੀ ਪਿਓ ਕੇ ਗੱਲਾਂ ਪਹੁੰਚਾਉਂਦੀ ਆ ਇਹਨੂੰ ਆਏ ਆ ਵੀ ਬੁੜੀ ਕਿਹੜੇ ਉਹ ਕਰਦੀ ਆ ਵੀ ਉਹਨੇ ਮਰਜ਼ੀਆਂ ਆਪਣੀਆਂ ਕਰੀ ਜਾਣੀ ਆ ਚੱਲ ਕੋਈ ਨਾ ਆਪਾਂ ਨੇ ਕੁਛ ਨਹੀਂ ਕਹਿਣਾ ਹਾਲੇ ਉਹਨੂੰ ਅਜੇ ਤਾਂ ਵਿਆਹ 'ਚ ਵੀ ਚੱਲ ਸਾਡੀ ਨਾਲ ਤੈਨੂੰ ਸੁੱਖ ਹੋਊਗਾ ਤੂੰ ਤਾਂ ਉਹਦੇ ਨਾਲ ਵੀ ਜ਼ਿਆਦਾ ਦੁਖੀ ਹੋਊਗੀ ਬਸ ਹੈਂ ਜੋ ਕਿਸਮਤ 'ਚ ਲਿਖਿਆ ਵਾ ਕੋਈ ਹੋਣਾ ਕਿਸਮਤ ਦੀਆਂ ਗੱਲਾਂ ਸਾਰੀਆਂ ਕਹਿ ਸਕਦੇ ਚੱਲ ਚੰਗਾ ਭਾਬੀ ਫਿਰ ਮੈਂ ਚੱਲਦੀ ਹਾਂ ਹਾਂ ਫਿਰ ਮੈਂ ਅਮਨੀ ਦੇ ਨਾਲ ਲੰਘ ਜੂੰਗੀ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ ਕੋਈ ਟੈਨਸ਼ਨ ਨਾ ਲਿਆ ਕਰ ਹਾਂ ਠੀਕ ਹੈ ਓਕੇ ਆਪਣਾ ਆਰਾਮ ਕਰ ਲਿਆ ਕਰ ਅੱਗ ਲੱਗਣ ਦੇ ਕੰਮ ਨੂੰ ਇਹ ਜੇ ਆਹੋ ਚੱਲ ਠੀਕ ਹੈ ਠੀਕ ਚੰਗਾ ਕਿੰਨਾ ਵੀ
पता नहीं कौन आया है, देखती हैं जाके हूँ कौन आया है। जी सत श्रीकाल जी, हो ठीक हो? हाँ ठीक है पूजा। हाँ जी वधिया, सत श्रीकाल जी। और दीदी घर सारे ठीक ने? हाँ ठीक है। चलो मैं दीदी थोड़े वास्ते बाजार से समोसे समोसे लेके आया करी, बैठो दी। ठीक है दीदी, तुसी बैठो, मैं ना आके आई। और मम्मी ठीक है तुसी? हाँ ठीक है पुत्र, मैं पानी ले आवा थोड़े जोगा, पानी पियो कुट, फिर मैं चाह बनाऊंगी बाद विच। होर मम्मी रोजी भी ठीक है? हाँ ठीक है पुत, हो पूजा काम ते जाई जांदी है? जाई जांदी है, क्या दसा तन्नु। मम्मी की गल है, तुसी रोंदे कादे आ? बस धीए मेरे नाल तो कम होया, धीआं दी मां राणी बढ़ेपे भरदी पानी, जद पुत तू उरे हुंदी दी ना मैनू किसी काम नू लगन नहीं दिंदी हैगी। जद तो तू भी कही गई भी रोजी दा ब्याह कर ला मम्मी, तैनू सुख हो जूंगा, तू कल्ली काम करदी है, हुण मैं क्या करा, ब्याह करके मैनू कोई सुख नहीं हैगा। बहू तो सवेरे ड्यूटी चल जाती है, मुंडा अपने काम नू लंघ जांदा है, शाम नू आउंदी है पूरे बैठ के फोन ला जाती देखण, कोई काम नहीं करवाउणा, कोई कार नहीं करवाउणा, भी चल मैं सारा दिन तो काम करदी हूँ, माड़ा माड़ा रात नू माड़ा मोटा काम करवा दे। ना पूजा जमा ही नहीं काम करदी कोई? बस रब दा ही नाम है, मैं बहू है भी, हाँ घर बहू आ गई, और काम होर कोई नहीं है। मम्मी मैं तेन ना नौकरानी मंगना काम नहीं कर लेना है, मेरे भी सास सहुरे है, उन्होंने भी मैं रोटी देनी हाँ, तुम और बापू जी दोनों मेरे नाल चलो। पुत धियां के घर माँ बाप चंगे नहीं लगते है जाते, मैं तो हूँ आए कहनी भी चल मैं अपनी धी बना के रखी थी, भी चल कोई ना अपने बच्चों वर्गी है, जही जी तू है वह है मैनू, मैं तो पुत काम करी जानी है, हूँ तो जमा ही ढीठ बन गई, जमा ही काम का डक्का तोड़ती है, आए ऑर्डर मारती है, निकलना दद ने सस्सा ज नौहान मार दिया ऑर्डर, आ काम कर लै कुड़ी, आ काम कर लै मम्मी, आ मैनू परौंठे बना दे, मैनू चाह बना दे, मैं फिर झूठे धक्के खाँदी चाह बना के दऊंगी, कदे रोटी बना के दऊंगी, कपड़िया का गरा हों धोनी है, फिर कहूँगी मेरे कपड़े प्रैस नहीं कर सकती तू, भी दस तू धो के दे दनी है, मैं हूँ प्रैस करने का भी मैं ठेका ले लिया, दस मैं क्या करा। ये तो मम्मी तुम बहुत ही औखे हैं। मैं तो बहुत औखी है, मैं तो तेनों ता ही सुनेहा लाया था भी मेरी धी एक बार मेरा दुख सुन जाए, फिर जोड़ा कुछ मेरी धी मैनू कहूँगी मैं उकना ही कर लाना है। देखो हम मैं ना मम्मी थोड़ा उरे नहीं मैं रहन देना है, तुम यार बापू जी ने दोनों अपने कपड़े पाओ बह जी, फिर तुम मेरे नाल चलो। पुत फिर लोग कहूँगे भी कुड़ी के नाल चले गए माँ बाप, जब मैं थोनू दोनों ले जाना ना, इन्होंने तो आपे पिछे तो पता लाना भी काम किकना चाहिए होंगे। कोई गल नानी तुसी साडे नाले चलो, उत्थे दादा दी भी तो रहिंदे आ, तुसी भी नाले चलो साडे, बड़ा परिवार हो जूंगा अपना।
बापू जी सत श्री अकाल। सत श्री अकाल, हो ठीक है? हाँ बापू जी ठीक है जी। सत श्री अकाल। सत श्री अकाल, सत श्री अकाल। ए जी मैं दीदी और मम्मी नू ना गल करदे सुनिया है। दीदी मम्मी नू नाल लेके जाण नू कहंदी है। जब मम्मी चलेगी घर का काम कौन करूंगा? घर का काम करना औखा हो जाना, मेरे तो इन्ना काम होना नहीं है। मम्मी तो पूरे घर को सांभ लेंदी है, नाले सियाने तो घर का जिंदा होंगे ने। आप ऐवें करते आप मम्मी तो माफ़ी मांग लेंगे हैं। जोड़ा काम होगा मैं कर लूँगी। जब मम्मी ने मेरे तो कुछ गलत बोल हो गया हो मैं मम्मी तो माफ़ी मांग लेंदी हैं। आप ऐवें करते आप जाके ना दीदी और मम्मी तो माफ़ी मांग लेंगे हैं, ठीक है? नहीं नहीं मम्मी नहीं लेके जा देना, दीदी माफ़ी मांग लेंगे। चलिए चलो। ਵਧੀਆ ਹੋ ਠੀਕ ਹੈ ਕੁੜੀਏ? ਹਾਂ ਬਾਪੂ ਜੀ ਠੀਕ ਹੈ। ਨਿਆਣ ਨਿੱਕੇ? ਹਾਂ ਜੀ ਠੀਕ ਹੈ ਜੀ। ਚਲੋ ਠੀਕ ਹੈ ਵਧੀਆ। ਦੀਦੀ ਮੇਰੀ ਗੱਲ ਸੁਣੋ, ਅਸੀਂ ਬੇਬੇ ਦੇ ਬਾਪੂ ਨੂੰ ਕਿਧਰੇ ਨਹੀਂ ਜਾਣ ਦੇਣਾ, ਤੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਪੂਜਾ ਨਾਲ ਸਾਰੀਆਂ ਸੁਣ ਲਈਆਂ। ਚਲ ਮੈਂ ਨਹੀਂ ਲੈ ਕੇ ਜਾਂਦੀ ਮੰਮੀ ਔਰ ਬਾਪੂ ਨੂੰ, ਪਰ ਤੁਸੀਂ ਉਹਨਾਂ ਨੂੰ ਇੰਨਾ ਤੰਗ ਨਾ ਕਰੇ ਕਰੋ। ਹੁਣ ਤਾਂ ਉਹ ਤੁਸੀਂ ਉਹਨਾਂ ਨੂੰ ਤੇ ਕੰਮ ਕਰਵਾਈ ਜਾਂਦੇ ਆ, ਹੁਣ ਗਾਹਾਂ ਗਾਹਾਂ ਥੋੜ੍ਹੀ ਉੱਤੇ ਕੰਮ ਹੋਣਾ, ਉਹ ਸਿਆਣੀ ਹੋਈ ਵੀ ਆ। ਚੰਗਾ ਮੰਮੀ ਫਿਰ ਹੁਣ ਮੈਂ ਵੀ ਚੱਲਦੀ ਹਾਂ, ਹੁਣ ਤੁਹਾਡਾ ਮਸਲਾ ਹੱਲ ਹੋ ਗਿਆ। ਹੁਣ ਤੁਸੀਂ ਦੋਨੇ ਸੱਸ ਨੂੰ ਰਲ ਮਿਲ ਕੇ ਰਹੋ ਆਪਣਾ। ਚੱਲ ਚੰਗਾ ਧੀਏ, ਕੋਈ ਨਾ ਫਿਰ ਮਾਰੀ ਗੇੜਾ ਹੈ। ਕੋਈ ਨਾ ਮੰਮੀ। ਹਾਂ ਠੀਕ ਹੈ। ਮੰਮੀ ਮੈਂ ਥੋੜ੍ਹਾ ਥੋੜ੍ਹਾ ਕੰਮ ਆਪੇ ਕਰ ਲਿਆ ਕਰੂੰਗੀ, ਜਾਂ ਮੇਰੇ ਤੇ ਕੁਛ ਗਲਤ ਬੋਲ ਹੋ ਗਿਆ ਹੋਵੇ ਮੈਨੂੰ ਮਾਫ਼ ਕਰ ਦਿਓ। ਮੰਮੀ ਤੁਸੀਂ ਸਾਨੂੰ ਮਾਫ਼ ਕਰਤਾ? ਮੈਂ ਤਾਂ ਤੁਹਾਨੂੰ ਮਾਫ਼ ਕਰਤਾ, ਪਰ ਤੁਸੀਂ ਉਹ ਮੈਨੂੰ ਮਾਂ ਨਹੀਂ ਤੇ ਸਮਝਦੇ ਹੈਗੇ। ਤੁਸੀਂ ਮੈਨੂੰ ਨਕਰਾਣੀ ਵਾਂਗ ਰੱਖਣ ਲੱਗ ਗਏ ਤੇ ਮੈਂ ਫਿਰ ਦੁਖੀ ਹੋ ਗਈ ਪੁੱਤ। ਪਰ ਤੁਹਾਨੂੰ ਨਾ ਕਦੇ ਵੀ ਇਕਣਾ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਮੈਂ ਤੁਹਾਡੀ ਮਾਂ ਏ, ਠੀਕ ਹੈ? ਸੱਸ ਨਾ ਬਣਾਈ ਪੁੱਤ, ਮੈਨੂੰ ਆਪਣੀ ਮਾਂ ਸਮਝ ਕੇ ਰੱਖੀ, ਕਿਉਂਕਿ ਤੂੰ ਮੇਰੀ ਧੀ ਹੈ, ਠੀਕ ਹੈ? ਦੀਦੀ ਹੁਣ ਤੁਸੀਂ ਮਾਸੀ ਜੀ ਤੋਂ ਮਾਫ਼ੀ ਮੰਗ ਲਈ ਤਾਂ ਹੁਣ ਮੈਂ ਵੀ ਖੁਸ਼ ਹਾਂ। ਗੁੱਸਾ ਗਿੱਲਾ ਛੱਡੋ, ਆਪਾਂ ਗਲੇ ਮਿਲਦੇ ਹਾਂ ਸਾਰੇ ਜਾਣੇ, ਠੀਕ ਹੈ? ਰਾਜੀ ਰਹੋ, ਖੁਸ਼ੀ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡਾ ਵੀਡੀਓ ਦਿਖਾਉਣ ਦਾ ਮਕਸਦ ਸਿਰਫ ਇਹੀ ਹੁੰਦਾ ਹੈ ਕਿ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਇੱਕ ਸੱਸ ਦੇ ਨਾਲ ਚਾਹੇ ਮਾਂ ਦੇ ਨਾਲ ਧੱਕਾ ਹੋਇਆ, ਪਰ ਜਿਸ ਤਰ੍ਹਾਂ ਸੱਸਾਂ ਆਪਣੀਆਂ ਨੌਹਾਂ ਨੂੰ ਧੀਆਂ ਸਮਝਦੀਆਂ ਹੈ, ਤਾਂ ਨੌਹਾਂ ਨੂੰ ਵੀ ਆਪਣੀਆਂ ਸੱਸਾਂ ਨੂੰ ਮਾਵਾਂ ਹੀ ਸਮਝਣਾ ਚਾਹੀਦਾ ਹੈ। ਅੱਗੇ ਵਾਸਤੇ ਅਸੀਂ ਇਹ ਵੀਡੀਓ ਤਾਂ ਹੀ ਦਿਖਾਈ ਹੈ ਕਿ ਲੋਕ ਸਮਝ ਲੈਣ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਔਰ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।